ਸਰਦੀਆਂ ਦੇ ਵਿੱਚ ਜਾਂ ਮੌਸਮ ਬਦਲਣ ਟਾਈਮ ਬਹੁਤ ਲੋਕ ਇੰਡੀਆ ਦੇ ਵਿੱਚ ਖਾਂਸੀ ਦੀ ਦਿੱਕਤ ਤੋਂ ਪਰੇਸ਼ਾਨ ਰਹਿੰਦੇ ਆ। ਚੈਸਟ ਉਹਨਾਂ ਦੀ ਬਲੌਕ ਜੀ ਹੋ ਜਾਂਦੀ ਹੈ, ਰੇਸ਼ਾ ਜੰਮ ਜਾਂਦਾ। ਬਹੁਤ ਵਧੀਆ ਅੱਜ ਤੁਹਾਨੂੰ ਕਫ ਸਿਰਪ ਦਿਖਾ ਰਹੇ ਹਾਂ ਜਸਟੀਸ਼ੀਆ। ਇੱਕ ਹੋਮਿਓਪੈਥੀ ਕਫ ਸਿਰਪ ਹੈ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਬਹੁਤ ਇਦਾਂ ਦੇ ਕਫ ਸਿਰਪ ਹੈ ਜੋ ਗੌਰਮੈਂਟ ਸਰਕਾਰ ਵੱਲੋਂ ਬੈਨ ਕਰ ਦਿੱਤੇ ਗਏ ਹੈ, ਬਟ ਇਹ ਬਿਲਕੁਲ ਸੇਫ ਹੈ। ਕੁਝ ਧੱਕੇ ਨਾਲ ਚੱਲੀ ਵੀ ਜਾਂਦੇ ਆ, ਬਟ ਇਹ ਬਿਲਕੁਲ ਸੇਫ ਹੈ, ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਇਹ ਚਿਲਡਰਨ ਵੀ ਵਰਤ ਸਕਦੇ ਆ ਤੇ ਛੋਟੇ ਬੱਚੇ ਵੀ ਵਰਤ ਸਕਦੇ ਤੇ ਅਡਲਟ ਵੀ ਵਰਤ ਸਕਦੇ। ਜਸਟੀਸ਼ੀਆ ਨਾਮ ਤੋਂ ਤੁਹਾਨੂੰ ਮਿਲੇਗਾ। ਇਹਦੀ ਟੱਕਰ ਦਾ ਕੋਈ ਵੀ ਕਫ ਸਿਰਪ ਮਾਰਕੀਟ ਦੇ ਵਿੱਚ ਨਹੀਂ ਆਉਂਦਾ, ਇੰਨਾ ਕੁ ਜ਼ਿਆਦਾ ਇਫੈਕਟਿਵ ਹੈ। ਡੋਜ਼ ਉੱਪਰ ਅਲੱਗ-ਅਲੱਗ ਮੈਂਸ਼ਨ ਆ, ਤੁਸੀਂ ਦੇਖ ਸਕਦੇ ਹੋ ਅਡਲਟ ਦੀ, ਚਿਲਡਰਨ ਦੀ ਤੇ ਛੋਟੇ ਬੱਚਿਆਂ ਦੀ। ਬਹੁਤ ਵਧੀਆ ਸਿਰਪ ਹੈ। ਤੁਹਾਡੀ ਜਿਹੜੀ ਛਾਤੀ 'ਚ ਬਲਗਮ ਜੀ ਜੰਮ ਜਾਂਦੀ, ਉਹਦੇ ਕਾਰਨ ਸਾਹ ਔਖਾ ਹੁੰਦਾ, ਧੂਲ ਮਿੱਟੀ ਕਾਰਨ, ਉਹਦਾ ਵੀ ਹੱਲ ਹੋਊਗਾ ਤੇ ਖਾਂਸੀ 'ਚ ਬਹੁਤ ਜਲਦੀ ਤੁਹਾਨੂੰ ਆਰਾਮ ਦਊਗਾ। ਕੋਸੇ ਪਾਣੀ 'ਚ ਲੈ ਕੇ ਦੇਖੋ ਇਹਨੂੰ, ਬਹੁਤ ਵਧੀਆ ਇਹਦਾ ਰਿਜ਼ਲਟ ਤੁਹਾਨੂੰ ਮਿਲਣਾ। ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ, ਬਿਲਕੁਲ ਬਜਟ ਦੇ ਵਿੱਚ। 120 ਰੁਪਏ ਸਿਰਫ MRP ਹੈ। ਸੋ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਸਭ ਤੋਂ ਟੌਪ ਦਾ ਕਫ ਸਿਰਪ ਤੁਹਾਡੇ ਇੱਕ ਸ਼ੇਅਰ ਕਰਨ ਨਾਲ ਹੀ ਅੱਗੇ ਲੋਕਾਂ ਤੱਕ ਜਾਣਕਾਰੀ ਪਹੁੰਚ ਪਾਉਂਦੀ ਹੈ। ਸੋ ਜ਼ਰੂਰ ਸ਼ੇਅਰ ਕਰ ਦਿਓ ਤੇ ਇਹੋ ਜਿਹੀ ਜਾਣਕਾਰੀਆਂ ਲਈ ਸਾਨੂੰ ਫੋਲੋ ਜ਼ਰੂਰ ਕਰ ਲਿਓ।